ਇੱਕ ਵਾਰ ਸਾਰੇ ਬੋਲੋ ਲੱਗੀ ਵਾਲੇ ਕਦੇ ਬਿਨਾ ਸੌਂਦੇ ਤਾਂ ਤੇਰੀ ਕਿਵੇਂ ਜਦ ਰੱਬ ਦੇ ਨਾਮ ਦੇ ਬੋਲਣ ਦੀ ਆਵਾਜ਼ ਆ ਗਈ ਤੇਰੀ ਨੀਂਦ ਆ ਗਈ ਤੂੰ ਸੌਂ ਗਿਆ ਤੇਰੀ ਰਸਨਾ ਸੌਂ ਗਏ ਤੇਰੇ ਕੰਨ ਸੌਂ ਗਏ ਤੂੰ ਕਹਿੰਦਾ ਮੈਂ ਜਾਗਦਾ ਬੈਠਾ ਮੈਂ ਤਾਂ ਬਾਬਾ ਜੀ ਦਾ 643ਵਾਂ ਪੁਰਬ ਮਨਾਉਣ ਵਾਸਤੇ ਗੁਰਦੁਆਰੇ ਆਇਆ ਬਾਬਾ ਕਹਿੰਦਾ ਤੇਰਾ ਸਰੀਰ ਮਿੱਟੀ ਇੱਥੇ ਪਈ ਤੇਰਾ ਮਨ ਕਿਤੇ ਕੁੱਸਿਆ ਬਾਹਰ ਘੁੰਮ ਜਿਹਨੇ ਤੇਰੀ ਹਾਜ਼ਰੀ ਲਵਾਉਣੀ ਸੀ ਬਾਹਰ ਘੁੰਮਣ ਦੀ ਉਹ ਗਿਆ ਤੂੰ ਪੰਛੀ ਹੈ ਤਾਂ ਸੁਰ ਤੇਰੀ ਘਰ ਵਿੱਚ ਨਿਆਣਿਆਂ ਵਿੱਚ ਫਿਰਦੀ ਹੁਣ ਲਓ ਕਈ ਵਾਰ ਬੰਦਾ ਕੰਚੀ ਜਾ ਕੇ ਵੀ ਕੰਚੀ ਹਾਜ਼ਰੀ ਲਵਾ ਸਕਦਾ ਕਈ ਵਾਰ ਇੱਥੇ ਬੈਠਾ ਬੰਦਾ ਕੰਚੀ ਵਿੱਚ ਰਾਜ ਲਵਾ ਸਕਦਾ ਹਾਜ਼ਰ ਗੈਰ ਹਾਜ਼ਰ ਗੈਰ ਹਾਜ਼ਰ ਹਾਜ਼ਰ ਇੱਕ ਵਾਰ ਪਿਆਰ ਨਾਲ ਕਹਿ ਦਿਓ ਸਦਾ ਇੱਕ ਹੋਰ ਬਾਤ ਸੁਣਿਓ ਖੜੀ ਹੋ ਕੇ ਗੱਲ ਸੁਣ ਜਾ ਤੇਰੇ ਮਗਰ ਕਿਸੇ ਨੇ ਨਹੀਂ ਆਉਣਾ ਅੱਜ ਤਾਂ ਰੂਹ ਨਿਕਲ ਗਈ ਨਾ ਪਿੱਛੋਂ ਆ ਜਿਹੜੇ ਸਰੀਰ ਦਾ ਮਾਣ ਕਰੀ ਫਿਰਦਾ 7-7, 10-10 ਹਜ਼ਾਰ ਦੇ ਸੂਟ ਪਾਉਣਾ ਹੈ ਅਤੇ ਪਾਟੇ ਪੁਰਾਣੇ ਤੇਰੇ ਪਜਾਮੇ ਚ ਨਾਲਾ ਵੀ ਨਹੀਂ ਪਾਉਣਾ ਕਰਨਾ ਬਟਨ ਵੀ ਨਹੀਂ ਲਾਉਣੇ ਤੇਰੀ ਕਮੀਜ਼ ਨੂੰ ਕਹਿੰਦਾ ਏਦਾਂ ਸੁੱਟਿਆ ਇਹਨੂੰ ਕਬਰਾਂ ਚ ਕਾਹਦਾ ਮਾਣ ਹੈ ਮਾਟੀ ਕੋ ਪੁੱਤਰਾ ਬੋਲੋ ਮਾਟੀ ਕੋ ਪੁੱਤਰਾ ਜਿਸ ਰੱਬ ਨੇ ਸਾਰਾ ਕੁਝ ਦਿੱਤਾ ਉਹਦਾ ਸ਼ਬਦ ਤਾਂ ਗਾ ਲਓ ਸਾਡੀ ਆਵਾਜ਼ ਆਵੇ ਸਾਰਿਆਂ ਦੀ ਸਾਚੀ ਪ੍ਰੀਤ ਹਮ ਤੁਮ ਸਿੰਧੂਰੀ ਗਾਇਓ ਸਾਰੇ ਪਿਆਰ ਨਾਲ ਕੋਈ ਰਸਨਾ ਵਾਂਝੀ ਨਾ ਰਹੇ ਨੈਣੋ ਨੀਰ ਵਹਿ ਪੰਨ ਕੀ ਨਾ
पै केस दुध बानी रुदा कंठ शब्द ने उतरे अब क्या करे खुदा। असि किसे मृतक ने प्रोण ते कीर्तन कर रहे हैं ਉਹਨਾਂ ਬਜ਼ੁਰਗਾਂ ਦੀ ਉਮਰ ਦਾ ਸੀਗਾ ਬਜ਼ੁਰਗ ਅਮਰਤਾ ਸੀ ਉਹਦੇ ਅੰਦਰ ਗਿਆਨ ਬੜਾ ਸ਼ਰਧਾਂਜਲੀ ਦੇਣੀ ਸੀ ਮਨ ਕਰੇ ਸ਼ਰਧਾਂਜਲੀ ਦੇਵਾਂ ਕੋਲ ਉਹ ਖੜਾ ਸਟੇਜ 'ਤੇ ਹੋ ਗਿਆ ਪਰ ਜਵਾਨ ਉਹਦਾ ਸਾਥ ਰੁਦਾ ਕੰਠ ਸਭ ਦੇ ਉਤਰੇ ਅਬ ਕਿਆ ਕਰੇ ਬੜਾ ਜਦੋਂ ਤੱਕ ਤੇਰੇ ਅੰਦਰ ਤਾਕਤ ਹੈ ਕਿ ਜਵਾਨ ਤੇਰਾ ਸਾਥ ਦਿੰਦੀ ਹੈ ਕੰਨ ਤੇਰੇ ਸਾਥ ਦਿੰਦੇ ਨੇ ਫਿਰ ਰੱਬ ਦੀ ਬੰਦਗੀ ਕਰਦਾ ਇੱਕ ਵਾਰ ਕਹਿ ਦਿਓ ਪਿਆਰ ਨਾਲ ਸਤਨਾਮ ਇੰਨੀ ਕੁ ਸੇਵਾ ਮਨ ਕਰਕੇ ਕੀਤੀ ਕਿਉਂਕਿ ਬਾਬਾ ਜੀ ਕਹਿੰਦੇ ਸਤਿਗੁਰ ਕੀ ਸੇਵਾ ਸਾਰੇ ਬੋਲੋ ਸਤਿਗੁਰ ਕੀ ਸੇਵਾ ਜੇ ਕੋ ਕਰੇ ਮਨ ਚੰਦਿਆ ਓਮੈ ਵਿਖੋ ਜਾਏ ਹੁਣ ਝਾਲਾ ਨੀ ਕਿਹੜਾ ਪੁੱਤ ਮੰਗਣਾ ਸੀ ਸੁਣ ਲਓ ਮੇਰੀ ਬਾਤ ਹੁਣ ਕਿਹੜਾ ਜਾਇਦਾਦ ਮੰਗਣੀ ਸੀ ਜਾਂ ਕੋਠੀ ਮੰਗਣੀ ਸੀ ਉਹਦੇ ਕੋਲ ਤਾਂ ਸਾਰਾ ਕੁਝ ਹੀ ਸੀ ਹੁਣ ਅੰਦਰਲੀ ਸ਼ਾਂਤੀ ਮੰਗਣੀ ਸੀ ਮੈਨੂੰ ਟਿਕਾ ਮਨ ਮੇਰਾ ਟਿਕ ਜਾਏ ਮਨ ਤੋਂ ਜੋਤ ਸਰੂਪ ਹੈ ਆਪਣਾ ਮੂਲ ਪਛਾਣ ਮਨ ਹਰ ਜੀ ਉਹ ਤੇਰੇ ਨਾਲ ਹੈ ਰੱਬ ਤੇਰੇ ਨਾਲ ਹੈ ਗੁਰ ਮੇਰੇ ਸੰਗ ਸਦਾ ਹੈ ਸੋ ਸਤਿਗੁਰ ਪਿਆਰਾ ਮੇਰਾ ਨਾਲ ਹੈ ਜਿੱਥੇ ਕਿੱਥੇ ਮੈਨੂੰ ਲੈ ਛਡਾਈ ਜਿਸ ਤਰ੍ਹਾਂ ਰੱਬ ਨੇ ਤੇਰਾ ਸਾਥ ਛੱਡ ਦਿੱਤਾ ਨਾ ਸੁਣ ਲਓ ਕਿਸੇ ਨੇ ਇੱਕ ਪਲ ਵੀ ਤੈਨੂੰ ਘਰ ਵਿੱਚ ਨਹੀਂ ਰੱਖਿਆ ਜਿੰਨਾ ਚਿਰ ਤੇਰਾ ਦੀਵਾ ਜਗਦਾ ਬੋਲਦਾ ਹੈ ਉਹਨਾਂ ਚਿਰ ਪੁੱਤਰ ਧੀਆਂ ਤੇਰੇ ਆਪਣੇ ਨੇ ਜਬ ਤੱਕ ਤੇਲ ਦੀਵਾ ਮੁੱਕ ਬਾਤੀ ਤਬ ਸੁਖ ਹੈ ਸਭ ਕੋਈ ਜੇ ਤੇਰਾ ਬਾਤੀ ਫੈਲਾ ਨਹੀਂ ਸੁਣਨਾ ਮੰਦਰ ਹੋਈ ਦੇ ਬੋਰੇ ਚ ਤਰੀ ਨਾ ਰੱਖੀ ਸਤਿਗੁਰ ਦਾਸ ਮਹਾਰਾਜ ਜੀ ਕਿਉਂ ਕਹਿ ਰਹੇ ਨੇ ਜੋ ਦਿਨ ਆਵੇ ਬੋਲੋ ਜੋ ਦਿਨ ਆਵੇ ਕਰਨਾ ਟੂਟ ਰਹਿਣ ਨਹੀਂ ਮਾਟੀ ਕੋ ਪੁੱਤਰਾ ਕੈਸੇ ਨਾ ਇੱਕ ਵਾਰ ਪਿਆਰ ਮੈਂ ਕਹਿ ਦਿਓ ਸਤਨਾਮ ਜਦੋਂ ਵੀ ਸੰਗਤ ਵਿੱਚ ਆਉਣਾ ਬੈਠਣਾ ਕਿਸੇ ਚੀਜ਼ ਦਾ ਘਮਾਨ ਨਾ ਕਰਿਓ ਬਾਬਾ ਜੀ ਬਚਨ ਕਰਦੇ ਜਬ ਹਮ ਹੋਤੇ ਬੋਲੋ ਸਾਰੇ ਕਿ ਚਾਲੀਆਂ ਸ਼ਬਦ ਬਾਬਾ ਜੀ ਦੀ ਬਾਣੀ ਹੈ ਜਬ ਹਮ ਹੋਤੇ ਤਬ ਤੂੰ ਨਾਹੀ ਅਬ ਤੂੰ ਹੀ ਮੈਂ ਅਨਲ ਅਗਮ ਜੈਸੇ ਲਹਿਰ ਮੈਂ ਉਧਰ ਜਲ ਕੇਬਲ ਜਲ ਮਾਹੀ ਮਾਧਵੇ ਕਿਆ ਕਹੀਏ ਪਰਮ ਐਸਾ ਜੈਸਾ ਮਾਨੀਏ ਨਰਪਤ ਏਕ ਸਿੰਘਾਸਨ ਸੋਇਆ ਸੁਪਨੇ ਭਇਆ ਭੁਗਾਰੀ ਉਹ ਸੁਪਨੇ ਵਿੱਚ ਰਾਜਾ ਸੀ ਭੁਗਾਰੀ ਵਾਲੇ ਨੱਕ ਖੁੱਲੀ ਤੇ ਗੁੱਟ ਵੀ ਨਹੀਂ ਹੋਈ ਆਹ ਸੁਪਨਾ ਹੀ ਸਾਰਾ ਇੱਕ ਵਾਰੀ ਚਾਰ ਨਾ ਸਾਖ ਤੋਂ ਸਪਨਾ ਇੰਨੀ ਕੁ ਸੇਵਾ ਸਤਿਗੁਰ ਦੀ ਪਿਆਰ ਦੇ ਨਾਲ ਕੀਤੀ ਬਾਬਾ ਜੀ ਮੇਰਾ ਦੇ ਘਰ ਵਿੱਚ ਆ ਗਏ ਕਹਿਣ ਲੱਗੇ ਚਾਲਾ ਆਹ ਫਿਰ ਤੈਨੂੰ ਨਾਮ ਦਾ ਪਿਆਲਾ ਅੰਮ੍ਰਿਤ ਪੀਵੋ ਸਦਾ ਚਿਰ ਜੀਵੋ ਕਿੰਨੇ ਸਾਲ ਹੋ ਗਏ ਚਾਲਾ ਅੱਜ ਵੀ ਜਿਉਂਦੀ ਆ ਚਾਲਾ ਮਰੀ ਨਹੀਂ ਹੋ ਅੱਜ ਜਿਉਂਦੀ ਕਾਕੂ ਦੀਆਂ ਗੱਲਾਂ ਹੋ ਰਹੀਆਂ ਕਿ ਸਤਿਗੁਰੂ ਦਾਸ ਮਹਾਰਾਜ ਜੀ ਚਲੇ ਗਏ ਉਹ ਤਾਂ ਬੈਠੇ ਨੇ ਸਾਡੇ ਵਿੱਚ ਬੈਠੇ ਨੇ ਇੱਕ ਵਾਰੀ ਉਹਨਾਂ ਦੇ ਪਿਆਰ ਕਹਿ ਦਿਓ ਸਤਨਾ ਬਾਬਾ ਜੀ ਕਹਿੰਦੇ ਚਾਲਾ ਹੋਇਆ ਕੁਮਾਰ ਚੌਂਕੜਾ ਫਿਰ ਤੈਨੂੰ ਰੰਗ ਲਾਈਏ ਐ ਰੰਗ ਦਿੱਤਾ ਜਿਨ ਕੇ ਚੋਲੇ ਰੱਥੜੇ ਪਿਆਰੇ ਕੰਧ ਤਿਨਾ ਕੈ ਪਾਸ ਧੂੜ ਤਿਨਾ ਕੀ ਜੇ ਮਿਲੇ ਜੀ ਕਹੋ ਨਾਨਕੀ ਅਰਦਾਸ ਆਪੇ ਸਾਡੇ ਆਪੇ ਰੰਗੇ ਆਪੇ ਨਦਰ ਕਰੇ ਨਾਨਕ ਕਾਮਣ ਕੰਠੇ ਪਾਵੇ ਆਪੇ ਹੀ ਰਾਵੇ ਰੰਗ ਲਾਤਾ ਨਾਮ ਦਾ ਰੰਗ ਚੜ ਗਿਆ ਤੇ ਚਾਲਾ ਕਿਹਨੇ ਮਾਲਕ ਹੁਣ ਮਾਲਾ ਇੱਕ ਕਿਰਪਾ ਕਰਿਓ ਬਾਬਾ ਜੀ ਕਹਿੰਦੇ ਕੀ ਚਾਹੀਦਾ ਹੈ ਤੇ ਝਾਲਾਂ ਵਾਰੀ ਨੇ ਸਤਿਗੁਰ ਦੇ ਚਰਨਾਂ 'ਚ ਮੱਥਾ ਟੇਕਿਆ ਹੁਣ ਕਿਹਾ